ਹੋਇਆ ਕਿ ਤੂੰ ਮੈਨੂੰ ਕੋਈ ਸੱਚ 30-35 ਸਾਲ ਬਾਅਦ ਦੱਸੇ ਉਦੋਂ ਤਾਂ ਬਹੁਤ ਦੇਰ ਹੋ ਚੁੱਕੀ। ਕਈ ਵਾਰੀ ਇੱਕ ਸੱਚ 100 ਝੂਠਾਂ ਨਾਲੋਂ ਵੀ ਭੈੜਾ ਹੁੰਦਾ ਹੈ। ਬਹੁਤ ਵਧੀਆ ਜੀ, 10 ਚੋਂ 10 ਮੈਂ ਪੰਜਾਬੀ ਮੂਵੀ ਬਹੁਤ ਘੱਟ ਦੇਖਦਾ ਬਟ ਮੈਨੂੰ ਬਹੁਤ ਵਧੀਆ ਲੱਗੀ। ਬਹੁਤ ਵਧੀਆ, 10ਾਂ ਚੋਂ 10 ਭਾਜੀ ਬਹੁਤ ਵਧੀਆ ਸੀਗੀ। ਬਹੁਤ ਵਧੀਆ ਲੱਗੀ ਭਾਜੀ, ਪੂਰੀ ਆਪਣੇ ਦੇ ਆਪ ਹੀ ਆਪਾਂ ਜਿੱਦਾਂ ਇੱਥੇ ਡਾਲਰ ਕਮਾਉਣ ਆਉਂਦੇ ਹਾਂ ਜੋ ਵੀ ਆ ਸਭ ਕੁਝ ਡਿੱਟੋ ਸਾਡੀ ਜ਼ਿੰਦਗੀ ਹੈ ਇੱਥੇ ਸਾਰੀ। ਪੀਆਰ ਦੀ ਸਟੋਰੀ ਸੇਮ ਪੀਆਰ ਦੀ, ਸਾਡੇ ਵਰਗੇ ਵਿਆਹ ਨਹੀਂ ਲੱਭਦੇ ਫਿਰਦੇ ਆ। ਬਾਕੀ ਐਕਟਿੰਗ ਸਾਰਿਆਂ ਦੀ ਸਿਰਾਵਾ, ਜਿਮੀ ਭਾਜੀ ਦੀ ਗੀ, ਸੁਰਗਣ ਮਹਿਤਾ ਜੀ ਦੀ, ਨੀਰੂ ਬਾਜਵਾ ਦੀ ਜੀ, ਬਹੁਤ ਐਂਡ ਫਿਲਮ ਐਨ ਕੈਮ ਭਾਜੀ ਬਹੁਤ ਵਧੀਆ ਜੀ, ਜਿੰਮੀ ਭਾਈ ਦੀ ਐਕਟਿੰਗ ਆਤੇ ਆ ਜੀ, ਬਹੁਤ ਵਧੀਆ ਸਟੋਰੀ ਸੀਗੀ, ਬਹੁਤ ਸੋਹਣੀ, ਬਹੁਤ ਸੋਹਣੀ ਮੂਵੀ, ਵਧੀਆ ਸੀ, ਬਹੁਤ ਵਧੀਆ ਲੱਗੀ ਭਾਜੀ। 10ਾਂ ਚੋਂ 9 ਨੰਬਰ ਜੀ, ਬਹੁਤ ਅੱਛੀ ਦੀ, ਬੜੀਆ ਸੀ, ਅੱਛਾ ਟਾਈਮ ਪਾਸ, ਬਹੁਤ ਵਧੀਆ ਜੀ ਆਪਣੀ, 8 ਨੰਬਰ ਫਾਈਨ, ਵਧੀਆ, ਬਹੁਤ ਵਧੀਆ ਮੂਵੀ, ਵਧੀਆ ਲੱਗੀ ਜੀ। ਆਈ ਰੀਲੀ ਲਾਈਕ ਦ ਫਿਲਮ, ਇਟਸ ਵੈਰੀ ਨਾਈਸ, ਅਮੇਜ਼ਿੰਗ, ਬਹੁਤ ਅੱਛੀ ਮੂਵੀ, ਵੈਰੀ ਗੁੱਡ ਮੂਵੀ, ਵੈਰੀ ਨਾਈਸ, ਵੈਰੀ ਨਾਈਸ। ਸਾਡੇ ਦੋਵਾਂ ਦੀ ਕਿਸਮਤ ਇੱਕੋ ਹੀ ਸ਼ਾਇਦ ਨਾ ਲਿਖਦੀ। ਸੱਚ ਇਹ ਹੈ ਕਿ ਮੈਂ ਉਹਨੂੰ ਦੁਖੀ ਨਹੀਂ ਦੇਖ ਸਕਦਾ, ਮੈਂ ਤੈਨੂੰ ਦੁਖੀ ਨਹੀਂ ਦੇਖ ਸਕਦਾ। ਜੇ ਰਿਸ਼ਤੇ ਦੀ ਇੰਨੀ ਨਫ਼ਰਤ ਹੋਵੇ ਤਾਂ ਟੁੱਟਣ ਲੱਗੇ ਦੁੱਖ ਨਹੀਂ ਹੁੰਦਾ। ਵੀਰ ਜੀ, ਤੁਸੀਂ ਸ਼ੁਕਰ ਕਰੋ ਤੁਸੀਂ ਕੁੱਤੇ ਹੋ, ਬੰਦਾ ਬਣਨਾ ਇੰਨਾ ਸੌਖਾ ਨਹੀਂ ਹੋ।